ਹੈਲੋ ਮਾਈ ਸੈਲਫ ਅਰਵਿੰਦਰ ਕੌਰ। ਮੈਂ ਆਇਲਸ ਕਰਨ ਤੋਂ ਬਾਅਦ ਬਹੁਤ ਹੀ ਜ਼ਿਆਦਾ ਕਨਫਿਊਜ਼ ਸੀ ਕਿ ਮੈਂ ਕਿਹੜਾ ਕੋਰਸ ਕਰਾਂ ਜੋ ਮੇਰੇ ਅਬਰੋਡ ਦੇ ਵਿੱਚ ਜਾ ਕੇ ਵੀ ਮੇਰੀ ਹੈਲਪ ਕਰ ਸਕੇ ਤੇ ਮੇਰੇ ਕੋਲ ਫਾਈਲਿੰਗ ਦੇ ਟਾਈਮ ਦੇ ਵਿੱਚ ਹੀ ਕੰਪਲੀਟ ਹੋ ਜਾਵੇ। ਸੋ ਮੈਂ ਮਾਈਕ੍ਰੋਵੇਵ ਕੰਪਿਊਟਰ ਖੰਨਾ ਦੇ ਇੰਸਟੀਚਿਊਟ ਦੇ ਵਿੱਚ ਗਈ ਤੇ ਉੱਥੋਂ ਜੋ ਵੀ ਉਹਨਾਂ ਦੇ ਕਾਉਂਸਲਰ ਸੀਗੇ ਉਹਨਾਂ ਨੇ ਮੈਨੂੰ ਬਹੁਤ ਹੀ ਵਧੀਆ ਸੁਜੈਸ਼ਨ ਦਿੱਤੀ ਕਿ ਤੁਸੀਂ ਬੇਸਿਕ ਕੰਪਿਊਟਰ ਦਾ ਕੋਰਸ ਕਰ ਸਕਦੇ ਹੋ ਜੋ ਕਿ ਮਿਨੀਮਮ ਟਾਈਮ ਦੇ ਵਿੱਚ ਹੀ ਕੰਪਲੀਟ ਹੋ ਜਾਊਗਾ ਤੇ ਤੁਹਾਡੀ ਇਨ ਫਿਊਚਰ ਅਬਰੋਡ ਦੇ ਵਿੱਚ ਆਈ ਮੀਨ ਕੈਨੇਡਾ ਦੇ ਵਿੱਚ ਵੀ ਤੁਹਾਡੀ ਹੈਲਪ ਕਰੂਗਾ। ਲਾਈਕ ਵੀ ਵਿਲ ਮੇਕ ਪ੍ਰੈਜੈਂਟੇਸ਼ਨਸ ਐਂਡ ਅਸਾਈਨਮੈਂਟਸ with the help of basic computer knowledge, right? And on same as it ਜਦੋਂ ਮੈਂ ਕਾਲਜ ਜਾਣਾ ਸ਼ੁਰੂ ਕੀਤਾ ਤੇ ਫਿਰ ਉਹਨੇ ਮੇਰੀ ਬਹੁਤ ਹੀ ਜ਼ਿਆਦਾ ਹੈਲਪ ਹੁੰਦੀ ਆ ਤੇ ਮੈਂ ਆਪਣੀਆਂ ਪ੍ਰੈਜੈਂਟੇਸ਼ਨਸ ਅਸਾਈਨਮੈਂਟਸ ਮੈਂ ਖੁਦ ਹੀ ਬਹੁਤ ਹੀ ਜ਼ਿਆਦਾ ਗੁੱਡ ਪਰਫਾਰਮ ਕਰ ਰਹੀ ਹਾਂ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਰეკਮੈਂਡ ਕਰੂੰਗੀ ਕਿ ਤੁਸੀਂ ਬਹੁਤ ਹੀ ਜ਼ਿਆਦਾ ਵਧੀਆ ਸਟਾਫ ਦੇ ਨਾਲ ਮਿਲ ਸਕਦੇ ਹੋ ਜੋ ਕਿ ਤੁਹਾਨੂੰ ਮਿਲੂਗਾ ਮਾਈਕ੍ਰੋਵੇਵ ਇੰਸਟੀਚਿਊਟ ਖੰਨਾ। ਥੈਂਕ ਯੂ।